ਹਾਂਜੀ ਕਿਵੇਂ ਹੋ ਸਾਰੇ। ਅੱਜ ਆਪਾਂ ਲੈ ਕੇ ਆਏ ਆ ਟ੍ਰੇਨ ਵਾਲਾ ਹਾਰਨ ਮੋਟਰਸਾਈਕਲ ਤੇ ਲਾਵਾਂਗੇ। ਪੜ ਕੇ ਸੁਣਾ ਰਹੇ ਹਾਰਨ ਟੱਚ ਯਾਰ ਪਤਾ ਨਹੀਂ ਇੰਨਾ ਮੈਨੂੰ ਘੱਟਿਆ ਬਾਈ। ਚੱਲ खत्म। ਬਾਬੇ ਉਹ ਜੱਗੀ ਨੇ ਕੰਮ ਪੂਰਾ ਖਿੱਚਦਾ ਮੇਰੇ ਵੀਰੇ ਲੱਟ ਲੱਗ ਗਿਆ ਕਾਸਰ ਕੇ ਦੇਖਦੇ ਆ ਕੀ ਕਰਦਾ ਹੈ। ਮੈਂ ਹੋ ਗਿਆ ਕੰਮ। ਭੁੱਖੇ ਕੰਮ ਨਹੀਂ ਛੱਡਦੇ ਨਹੀਂ ਨੱਪ ਕੇ ਰੱਖਣੇ ਨੱਪ ਕੇ ਓ ਬੇਟਾ ਮौज कर दे मौज कर ਮੇਰਾ ਲੱਗਿਆ ਤੁਹਾਨੂੰ ਲਾਰਵਾ ਕਮੈਂਟ ਕਰਕੇ ਦੱਸਿਓ।